भाईजान की हाल चाल है? खैर करम अल्लाह तुसीं सुनाओ। अल्हम्दुलिल्लाह। की नाम भाई दा? हुसनैन। हसनैन भाई माशाल्लाह। अपना इलाका केड़ा है? आडा नगोल जी। अच्छा हसनैन भाई किन्ने की जानवर रखे जे? जानवर है जे 50 निक्के बड़े। निक्के बड़े? हाँ जी। गायां मज्जां छोटे बड़े सब मिक्स। दूध देने वाले किन्ने जे? दुध देने वाले हैं 20। हाँ जी। 20 जानवरां चों तुहानूं रोजाना दी बुनियाद ते अजकल किन्ना दुध हासिल हो रहा है? दुध हो जाता कोई 4 कमाल 4.5। 4.5 मन। हाँ जी। अच्छा सर की तुहाडा खर्चा हुंदा है और किन्नी की बचत हो जाती है? खर्चा हो जाता जे 72 किलो। अच्छा 108 किलो जी बचत हो जाती। यानी टोटल तुहाडा दुध फिर हो गया 180 किलो। हाँ जी। 180 किलो च तुहाडी 108 किलो बचत है और 72 किलो खर्चा है। हाँ जी। दुध का की रेट मिल रहा है? दुध का रेट 95 रुपए जी। दुध का रेट 95 रुपए। हाँ जी। ਇਹਨਾਂ ਜਾਨਵਰਾਂ ਕੋਲੋਂ ਇਹ 180 ਕਿਲੋ ਦੁੱਧ ਲੈਣ ਵਾਸਤੇ ਤੁਸੀਂ ਇਹਨਾਂ ਦੀ ਖਾਤਰ ਤੋਂ ਅੱਜ ਕਿਸ ਤਰ੍ਹਾਂ ਕਰਦੇ ਹੋ? ਕੀ ਇਹਨਾਂ ਨੂੰ ਖਿਲਾ ਪਿਲਾ ਰਹੇ ਹੋ? ਇਹਨਾਂ ਨੂੰ ਪਾਈ ਦੀਆਂ ਰੋਟੀਆਂ ਤੇ ਕੌੜੀ ਖਾਲ ਤੇ ਮਿੱਠੀ ਖਾਲ ਤੇ ਚੁੱਕ 3-4 ਚੀਜ਼ਾਂ ਮਿਕਸ ਹਾਂਜੀ ਕਰਕੇ। ਮਿਕਸ ਕਰ ਇੱਕ ਜਾਨਵਰ ਦੇ ਹਿੱਸੇ 'ਚ ਕਿੰਨਾ ਆ ਜਾਂਦਾ ਔਰ ਉਹ 'ਚ ਕੀ ਪਾਉਂਦੇ ਹੋ? ਕਿੰਨਾ ਸਾਰਾ ਮਿਕਸ ਪਾਈ ਦਾ ਕਿ ਤਕਰੀਬਨ 5-5 ਕਿਲੋ ਆ ਜਾਂਦਾ। ਤਾਬੜਾ ਤੂੜੀ ਤੇ 5-5 ਕਿਲੋ ਵੰਡਾ ਪੀ ਜਾਂਦੇ। ਠੀਕ ਹੈ ਤੇ ਇਹ ਦੁੱਧ ਦੇਣ ਵਾਲਿਆਂ ਨੂੰ ਖਿਲਾਉਂਦੇ ਜਾਂ ਬਾਕੀਆਂ ਨੂੰ ਹੀ? ਜਿਹੜੇ ਦੁੱਧ ਨਹੀਂ ਦਿੰਦੇ ਉਹਨਾਂ ਨੂੰ ਅੱਧਾ ਖਿਲਾਈਦਾ, ਜਿਹੜੇ ਦੁੱਧ ਦਿੰਦੇ ਉਹਨਾਂ ਨੂੰ 5-5 ਕਿਲੋ। ਯਾਨੀ ਜਿਹੜੇ ਦੁੱਧ ਨਹੀਂ ਦੇ ਰਹੇ ਉਹ 2.5 ਕਿਲੋ ਹਾਂਜੀ। ਤੇ ਜਿਹੜੇ ਦੁੱਧ ਦੇ ਰਹੇ ਨੇ ਉਹ 5 ਕਿਲੋ। ਜਿਹੜੇ ਕੱਟੀਆਂ ਵੱਛੇ ਨੇ ਜਾਂ ਵਹਿੜੀਆਂ ਝੋਟੇ ਨੇ ਉਹਨਾਂ ਨੂੰ ਕਿੰਨਾ ਕੁ? ਉਹਨਾਂ ਨੇ ਇਹ 2.5 ਕਿਲੋ। 2.5 ਕਿਲੋ। ਹਾਂਜੀ। ਕੋੜੀ ਖਾਲ ਕਿੰਨੀ ਪਾਉਂਦੇ ਹੋ ਇਹ 5 ਕਿਲੋਆਂ ਦੇ ਵਿੱਚ? ਤੇ ਮਿੱਠੀ ਖਾਲ ਕਿੰਨੀ ਪਾਉਂਦੇ ਹੋ ਤੇ ਚੋਖਰ ਕਿੰਨਾ ਪਾਉਂਦੇ ਹੋ ਤੇ ਬਾਕੀ ਚੀਜ਼ਾਂ ਕਿੰਨੀਆਂ ਪਾਉਂਦੇ ਹੋ 5 ਕਿਲੋ ਚ? ਫੀ 5 ਕਿਲੋ ਚ ਕਿੰਨਾ ਪਾਉਂਦੇ ਹੋ? ਤਕਰੀਬਨ ਕੋਈ ਅੱਧਾ ਕਿਲੋ ਕੌੜੀ ਖਾਲ ਲਾ ਲਓ। ਅੱਛਾ 3 ਕਿਲੋ ਰੋਟੀਆਂ ਲਾ ਲਓ ਤੇ ਕੋਈ ਕਿਲੋ 1.5 ਦੂਜੀ ਮਿੱਠੀ ਖਾਲ ਕੇ ਚੋਖਰ ਭੋਗ ਵਿੱਚ। ਠੀਕ ਹੈ। ਇਹ ਤੇ ਵੰਡਾ ਤੇ ਤੂੜੀ ਹੋ ਗਿਆ ਨਾ। ਹਾਂਜੀ। ਤੇ ਇਸ ਤੋਂ ਇਲਾਵਾ ਹਰਾ ਚਾਰਾ ਕਿਸ ਟਾਈਮ ਇਸਤੇਮਾਲ ਕਰਦੇ ਹੋ ਔਰ ਕਿੰਨਾ ਕਰਦੇ ਹੋ? ਹਰਾ ਚਾਰਾ ਸ਼ਾਮ ਨੂੰ ਪਾਈਦਾ ਤਕਰੀਬਨ ਫੀ ਜਾਨਵਰ ਨੂੰ ਮਾਣ। ਅੱਛਾ ਹਾਂਜੀ। ਉਹਦੇ ਵਿੱਚ ਕਿਹੜੇ ਸਟਾਲਾ ਹੈ ਜਾਂ ਕਮਾਦ ਵੀ ਹੈ? ਸਟਾਲਾ ਕਮਾਦ ਤੇ ਪਰਾਲੀ 3 ਚੀਜ਼ ਮਿਕਸ ਕਰਕੇ। ਹਾਂਜੀ। ਪਰਾਲੀ ਦਾ ਕੋਈ ਨੁਕਸਾਨ ਨਹੀਂ ਹੁੰਦਾ? ਨੁਕਸਾਨ ਹੁੰਦਾ ਲੇਕਿਨ ਪਾਈ ਜਾਈਦੀ। ਠੀਕ ਹੈ। ਹਾਂਜੀ। अच्छा माशाल्लाह ਤੁਹਾਡੇ ਕੋਲ ਇਸ ਟਾਈਮ 50 ਜਾਨਵਰ ਨੇ। 50 ਜਾਨਵਰ ਵਿੱਚ ਤੁਹਾਡੇ ਕਿੰਨੇ ਜਾਨਵਰ ਇਸ ਟਾਈਮ ਦੁੱਧ ਦੇ ਰਹੇ ਨੇ? ਦੁੱਧ 20 ਜਾਨਵਰ ਦੇ ਰਹੇ। ਠੀਕ ਹੈ। ਤੇ ਤੁਹਾਡੇ ਕੋਲ ਜਿਹੜੀ ਨਸਲ ਕਿਹੜੀ ਇਸ ਟਾਈਮ ਮੌਜੂਦ ਹੈ ਫਾਰਮ ਤੇ? ਨਸਲ ਸਾਰੀਆਂ ਮਿਕਸ ਨੇ, ਨੀਲੀ ਦੀਆਂ ਵੀ ਦੇਸੀ ਵੀ ਸਭ ਮਿਕਸ ਨੇ। ਸਾਰਿਆਂ ਨਾਲੋਂ ਅੱਛੀ ਨਸਲ ਕਿਹੜੀ ਤੁਹਾਡੇ ਕੋਲ? ਨੀਲੀ ਦੀ। ਨੀਲੀ ਦੀ? ਹਾਂਜੀ। ਨੀਲੀ ਦੀ ਜਿਹੜੀ ਇੱਕ ਮੱਝ ਹੈ ਉਹ ਰੋਜ਼ਾਨਾ ਦੇ ਬੁਨਿਆਦ ਤੇ ਕਿੰਨਾ ਦੁੱਧ ਦੇ ਹੜਦੀ ਹੈ? ਦੁੱਧ ਹੁਣ ਤਾਂ ਖੰਗਣੀਆਂ ਤਾਜ਼ੀ ਹੋਇਆ ਤੇ 20 ਕਿਲੋ ਦੇ ਹੜਦੀ। ਪੱਕਾ 20 ਕਿਲੋ? 20 ਕਿਲੋ ਪੱਕਾ ਦੇ ਹੜਦੀ। ਅੱਛਾ ਨੀਲੀ ਤੋਂ ਇਲਾਵਾ ਕੋਈ ਮੱਝ ਐਸੀ ਹੈ ਜਿਹੜੀ 20 ਕਿਲੋ ਤੇ ਜਾਂਦੀ ਹੈ? ਹਾਂਜੀ ਸਾਰੀਆਂ ਦੇ ਹੜਦੀਆਂ ਨੇ। ਸਾਡੀਆਂ ਤਾਂ ਜਿਹੜੀਆਂ ਦੇਸੀ ਨੇ ਉਹ ਵੀ ਦਿੰਦੀਆਂ 18-19 ਕਿਲੋ। ਜ਼ਬਰਦਸਤ। ਅੱਛਾ ਅਗਰ ਇੱਕ ਮੱਝ 20 ਕਿਲੋ ਦੁੱਧ ਦਿੰਦੀ ਹੈ ਤੇ ਉਹਦੇ ਵਾਸਤੇ ਵੰਡਾ ਤੇ ਖੁਰਾਕ ਜ਼ਾਰੀ ਗੱਲ ਜ਼ਿਆਦਾ ਚਾਹੀਦੀ ਹੈ? ਹਾਂਜੀ ਖੁਰਾਕ ਜ਼ਿਆਦਾ ਕੀ ਚਾਹੀਦੀ। ਉਹਨੂੰ ਐਕਸਟਰਾ ਪਾਉਂਦੇ ਹੋ ਫਿਰ? ਖੁਰਾਕ ਉਹਦਾ ਫਿਰ ਵੰਡਾ 5 ਕਿਲੋ ਤੋਂ 8 ਕਿਲੋ ਕਰ ਦੇਦਾ। ਹਾਂਜੀ। ਜ਼ਬਰਦਸਤ। ਅੱਛਾ ਮਾਸ਼ਾਅੱਲਾ ਅਗਰ ਇੱਕ ਮੱਝ ਉਹਨੂੰ ਆਉਂਦੀ ਹੈ 2 ਲੱਖ ਦੀ ਮਿਸਾਲ ਤੌਰ ਤੇ, ਠੀਕ ਹੈ, ਉਹ ਇੱਥੇ ਆ ਕੇ ਕਿੰਨੀ ਦੇਰ ਦੁੱਧ ਦੇ ਦਿੰਦੀ ਹੈ? ਉਹ ਦੁੱਧ ਦੇ ਹੜਦੀ ਅਸੀਂ 2 ਤੋਂ ਉੱਤੇ ਲਿਆਉਂਦੇ ਆ ਤੇ ਦੁੱਧ ਜਿਹੜੀਆਂ ਸਾਲ ਦੇ ਹੜਦੀਆਂ ਸਾਲ। ਹਾਂਜੀ। ਸਾਲ ਤੋਂ ਬਾਅਦ ਖੰਗੜ ਹੋ ਜਾਂਦੀਆਂ ਨੇ? ਹਾਂਜੀ। ਫਿਰ ਉਹਨਾਂ ਦਾ ਕੀ ਕਰਦੇ ਹੋ? ਅੱਗੋਂ ਫਿਰ ਨਵੀਆਂ ਤਿਆਰ ਹੋ ਜਾਂਦੀਆਂ ਨੇ। ਨਵੀਆਂ ਤਿਆਰ ਉਹ ਸਾਲ ਪੱਠੇ ਪਾਉਂਦੇ ਫਿਰ? ਹਾਂਜੀ। ਸਹੀ ਹੈ। ਤੇ ਉਹ ਤੁਹਾਨੂੰ ਨੁਕਸਾਨਦੇਹ ਚ ਨਹੀਂ ਕੰਮ ਆ ਜਾਂਦਾ? ਨਹੀਂ ਫਾਇਦਾ। ਅਗਰ 2 ਲੱਖ ਦੀ ਮੱਝ ਲਿਆ ਕੇ ਬੰਦਾ ਖੰਗੜ ਕਰਕੇ ਵੇਚੇ ਤਾਂ ਕਿੰਨੇ ਦੀ ਵਿਕੇਗੀ? 2 ਲੱਖ ਦੀ ਲਿਆ ਖੰਗੜ ਵੇਚੀਏ ਤਾਂ ਉਹ 50,000 ਦੀ ਵਿਕਣੀ। 50,000 ਦੀ? ਹਾਂਜੀ। ਤੁਹਾਡਾ ਕੀ ਖਿਆਲ ਇੱਕ ਮੱਝ ਜਿਹੜੀ ਹੈ ਉਹ ਆਪਣਾ ਸਾਲ ਦੇ ਵਿੱਚ ਦੁੱਧ ਪੂਰਾ ਕਰ ਜਾਂਦੀ ਹੈ, ਆਪਣਾ ਖਰਚਾ ਕਰ ਜਾਂਦੀ ਹੈ? ਮੇਰਾ ਹੈ ਕੋਈ 7-8 ਸਾਲ ਦਾ। 7-8 ਸਾਲ ਦਾ? कैसा तजर्बा रहा आज? कारोबार अच्छा है? हाँ जी। अच्छा कुछ लोग उन्होंने कारोबार स्टार्ट कर देने ते उन्होंने मुश्किलों का सामना करना पैंदा है, ठीक है ना, ते उस तो बाद ही सीखते हैं। तुसां 9 सालों में किहड़ी मुश्किलां वेखियां ते उन्होंने की सीखिया? कोई मुश्किलात नहीं इत्थे ते आई हैं। सीखिया की है? सीखिया है जानवरों का काम। सर हर काम का पता है तो देसी इलाज वगैरह भी कर लेंगे? देसी इलाज असें नहीं कीता लोग जी जेह्ड़े साडा अल्लाह माफी दे हजे नुकसान ही नहीं कदे होया। हर कारोबार दे विच नफा भी होंदा ते नुकसान भी होंदा है, ठीक है। तुहाडे कारोबार दे विच अज तक तुहानूं अल्लाह माफ करे नुकसान होया है? नहीं नुकसान होया कोई? दुध च पानी पाई फिर नुकसान होंदा, पानी ना पाई फिर नहीं नुकसान। जबरदस्त, ठीक है। अच्छा माशाल्लाह जेह्ड़े डंगरां दी जेह्ड़ी सुबह तो लैके शाम तक तुसां की रूटीन रखी है अपने दी? सुबह असीं 4 बजे उठदे जे, धारां कढ के तूड़ी वंडा पा के टुर जन्ने, ठीक है, ते फिर शामी आईदा ते पट्ठे पा के फिर चोले दियां। जबरदस्त, सही है। ते पानी वाड़े च पींदियां पईयां। माशाल्लाह तुहाडे कोल 20 जानवर इस टाइम ने जेह्ड़े दुद्ध देने वाले ने, ठीक है, उन्हां विचों हाईएस्ट जेह्ड़ी किन्नी मੱਝ दुद्ध दिंदी है ते जेह्ड़ी लोएस्ट ओह् किन्ना दिंदी है भाई? हुण तां खंगणियां ने, हुण तां दे रहियां 10-10 किलो सारियां। 10-10 किलो? हाँ जी। ते जे ताज़ी होए तो 20 किलो दे रही। 20 किलो किन्ने क महीनों तक मੱਝ दुद्ध दिंदी रहंदी है?
ਉਹ ਸੇਵਾ ਕਰੀ ਜੋ ਤੇ ਜਿੰਨਾ ਮਰਜ਼ੀ ਹੋਈ ਜੋ ਜੇ ਅੱਗੋਂ ਸੂਏ ਨਾ ਦੇ। ਅੱਛਾ 20 ਕਿਲੋ ਵਾਲੀ ਕੋਈ 2-4 ਮੱਝਾਂ ਹਾਂ ਜਿਹੜੀ ਤੁਹਾਡੇ ਕੋਲ ਹੈ। ਅੱਛਾ ਭਾਈ ਇਹ ਮੱਝ ਕਿੰਨਾ ਦੁੱਧ ਦਿੰਦੀ ਹੈ? ਇਹ ਮੱਝ ਦੁੱਧ ਦਿੰਦੀ ਹੈ 20 ਕਿਲੋ। ਕਿਹੜੀ ਨਸਲ ਦੀ ਹੈ? ਨੀਲੀ ਦੀ। ਨੀਲੀ ਦੀ? ਹਾਂਜੀ। ਚਲੋ ਹੋਰ ਦਿਖਾਓ ਸਾਨੂੰ ਇਹ ਮਾਸ਼ਾਅੱਲਾ ਮੱਝ। 23 ਕਿਲੋ ਜ਼ਬਰਦਸਤ। ਕਿੰਨੇ ਦੀ ਲੈ ਕੇ ਆਏ ਸੋ ਤੂੰ? ਇਹੀ ਲੈ ਕੇ ਆਏ 2 ਲੱਖ ਰੁਪਏ। ਹਾਂਜੀ। ਤੇ ਤੁਹਾਡੇ ਕੋਲ ਪਹਿਲਾਂ ਵੀ ਰਹੀ ਹੈ ਕਿ ਹੁਣ ਹੀ ਆਈ? ਅੱਗੇ ਕਹਾ 16 ਉਦੋਂ ਕੀ ਦੁੱਧ ਰਿਹਾ? 16-17 ਕਿਲੋ ਦਿੰਦੀ ਰਹੀ ਰੂਟੀਨ ਨਾਲ। ਹਾਂਜੀ। ਕਿੰਨੇ ਦਿਨ ਦਿੱਤਾ ਨੇ 16-17 ਦੇ? ਇਹ ਦਿੱਤਾ 3-4 ਮਹੀਨੇ ਫਿਰ ਅੱਗੋਂ ਨਵੇਂ ਦੁੱਧ ਹੋ ਗਏ ਫਿਰ ਸੌਦੇ ਮੱਝਾਂ ਵੀ ਬਿਆਨ ਕਰਦੀਆਂ ਵੇਖੋ ਕਿਤੋਂ ਯਾਰ ਇਹ ਫੀਲ ਕਿਤੋਂ ਪਹਿਲਾਂ। ਇਹ 16 ਕਿਲੋ। ਜਦੋਂ ਸੁਣਦੀ ਉਦੋਂ? ਹਾਂਜੀ। ਹੁਣ ਆ ਖੰਗੜ ਹੋਈ ਜੇ। ਅੱਛਾ ਜਿਹੜੀ ਤੁਹਾਡੀ ਸਭ ਤੋਂ ਬੈਸਟ ਮੱਝ ਉਹ ਹਾਉਜਨ ਤੁਸੀਂ ਆਪਣੀ ਜਿਹੜੀ ਤੁਹਾਨੂੰ ਬੜੀ ਪਸੰਦ ਹੈ ਇਹ ਵਾਲੀ? ਇਹ ਜਿਹੜੀ ਬਾਹਰ ਕੱਟੇ ਦੇ ਪਿੱਛੇ ਹੈ। ਇਹ ਤੁਹਾਡੀ ਫੇਵਰੇਟ ਮੱਝ ਹੈ? ਕੀ ਦੀ ਤੈਨੂੰ ਕੋਸ਼ਿਸ਼ ਕੀ ਸੀ ਤੇ ਜਿਹੜੀ ਵਜ੍ਹਾ ਤੁਹਾਨੂੰ ਸਾਰਾ ਬੈਸਟ ਲੱਗਦੀ ਹੈ? ਇਹ ਸੋਹਣੀ ਹਰ ਪਾਸੇ ਸਿਰ ਹਰ ਪਾਸੇ ਸੋਹਣੀ ਦੁੱਧ ਦੇ ਬਣਾਇਆ। ਅੱਛਾ ਇੱਕ ਚੰਗੀ ਮੱਝ ਦੀ ਕੀ ਪਛਾਣ ਹੁੰਦੀ ਹੈ? ਚੰਗੀ ਮੱਝ ਦੀ ਬੜੀ ਬਰੀਕ ਹੁੰਦੀ ਹੈ ਸੋਹਣੀ ਸੋਹਣੀ ਹਾਂ ਪੁੱਛਲ ਵਗੈਰਾ? ਪੁੱਛਲ ਲੰਮੀ ਹੁੰਦੀ ਹੈ ਬਰੀਕ ਤੇ ਚਮੜੀ ਪਤਲੀ ਪਤਲੀ। ਸਹੀ ਹੈ ਜ਼ਬਰਦਸਤ। ਅੱਛਾ ਮਾਸ਼ਾਅੱਲਾ ਇਹ ਤੁਹਾਡੀ ਦੂਸਰੀ ਸਾਈਡ ਸ਼ੈੱਡ ਦੀ ਅਸੀਂ ਦੇਖ ਰਹੇ ਹਾਂ ਹਾਂਜੀ। ਤੇ ਓਵਰਆਲ ਇੰਨੇ ਜਾਨਵਰਾਂ ਵਾਸਤੇ ਤੁਹਾਡੇ ਕੋਲ ਸ਼ੈੱਡ ਕਿੰਨੀ ਜਗ੍ਹਾ 'ਚ ਜੇ? ਸ਼ੈੱਡ ਜੇ 1.5 ਕਨਾਲ ਜੇ। 1.5 ਕਨਾਲ ਦੇ ਵਿੱਚ? ਹਾਂਜੀ। ਜਿਹੜਾ ਛੱਤਿਆ ਵੇ? ਹਾਂਜੀ ਛੱਤਿਆ। ਤੇ ਜਿਹੜੀ ਹਾਲੀ ਜਗ੍ਹਾ ਰੱਖੀ ਹੈ ਸੁੱਕੀ ਜਿੱਤੇ ਜਾਨਵਰ ਬਾਜ ਉਹ ਕਿੰਨੀ ਜੇ? ਉਹ ਹੈ ਕੋਈ 2.5 ਕਨਾਲ 3। 2.5 ਕਨਾਲ 3? ਹਾਂਜੀ। ਸਹੀ ਹੈ। ਅੱਛਾ ਮਾਸ਼ਾਅੱਲਾ ਅਗਰ ਕੋਈ ਨਵਾਂ ਬੰਦਾ ਕਾਰੋਬਾਰ ਕਰਨਾ ਚਾਹੁੰਦਾ ਹੈ ਤੁਸੀਂ ਕੀ ਕਹੋਗੇ? ਕਾਰੋਬਾਰ ਕਰਨਾ ਚਾਹੀਦਾ ਕਿ ਨਹੀਂ? ਕਰਨਾ ਚਾਹੀਦਾ ਪਰ ਇਹ ਧਿਆਨ ਚੰਗਾ ਦੇਈਏ ਤਾਂ ਫੇਰ ਹੁੰਦਾ। ਤੇ ਇਹਦੇ ਵਿੱਚ ਛੁੱਟੀ ਤਾਂ ਹੈ ਕੋਈ ਨਹੀਂ ਕੋਈ ਜ਼ਾਰੀ ਗੱਲ ਨਹੀਂ ਤੇ ਫੁੱਲ ਟਾਈਮ ਦੇਣਾ ਪੈਂਦਾ? ਹਾਂਜੀ। ਨਹੀਂ ਅਸੀਂ ਤੇ 3 ਘੰਟੇ ਸੁਬਾਹ ਤੇ 3 ਘੰਟੇ ਸ਼ਾਮ ਬਸ 6 ਘੰਟੇ ਬਸ? 6 ਘੰਟੇ ਬਸ। ਅੱਛਾ ਇਸ ਕੰਮ ਦੇ ਵਿੱਚ ਮੁਲਾਜ਼ਮਾਂ ਦਾ ਬੜਾ ਜਿਹੜਾ ਨਾ ਅੱਜ ਕੱਲ ਉਹ ਚੱਲ ਰਿਹਾ ਵੇ ਤੇ ਅਗਰ ਜੇ ਮੁਲਾਜ਼ਮ ਚਲੇ ਜਾਂਦੇ ਨੇ ਤਾਂ ਫਿਰ ਕੀ ਕਰਦੇ ਹੋ? ਬੰਦੇ ਨੇ ਆਪ ਹੀ ਕੋਈ? ਅਸੀਂ ਤਾਂ ਆਪ ਵੀ ਕਰਦੇ ਨੇ ਲੇਕਿਨ ਸਾਡੇ ਮੁਲਾਜ਼ਮ ਨਹੀਂ ਜਾਂਦੇ। ਨਹੀਂ ਜਾਂਦੇ? ਕੀ ਕੋਈ ਖਾਸ ਵਜ੍ਹਾ ਲੋਕਾਂ ਦੇ ਮੁਲਾਜ਼ਮ ਖਲੋਂਦੇ ਨੇ? ਉਹ ਚਖਲਾ ਕਰੀ ਫਿਰ ਨਹੀਂ ਜਾਂਦੇ। ਗਾਲ ਛਾਲ ਨਾ ਕੱਢੀ ਦੂਰੋਂ ਪਰ ਨਹੀਂ ਜਾਂਦੇ। ਅੱਛਾ ਪ੍ਰੋਪਰ ਇਸ ਕੰਮ ਦੇ ਟਾਈਮ ਦੇ ਰਿਹਾ ਕੋਈ ਹੋਰ ਵੀ ਤੁਹਾਡਾ ਕੰਮ ਹੈ ਕਾਰੋਬਾਰ ਹੈ? ਇਹੋ ਹੀ ਸਾਡਾ ਕੰਮ ਜ਼ਮੀਨ ਦੀਆਂ ਜੀ। ਮਾਸ਼ਾਅੱਲਾ ਇੰਨੇ ਜਾਨਵਰਾਂ ਵਾਸਤੇ ਕਿੰਨਾ ਚਾਰਾ ਬੀਜਿਆ ਜੇ? ਚਾਰਾ ਬੀਜਿਆ ਜੇ ਕੋਈ 7 ਕਿੱਲੇ ਸਟਾਲਾ ਤੇ 2 ਕਿੱਲੇ ਕਮਾਲ ਤੇ ਨਾਲ ਹੋਰ ਪਰਾਲੀ ਵੀ ਕੋਈ ਹੈ 3-4 ਕਿੱਲਿਆਂ ਦੀ। ਤੇ ਤੂੜੀ 10-12 ਕਿੱਲੇ। ਅੱਛਾ ਇਹਦੇ ਨਾਲ ਖਾਲੀ ਸਰਦੀਆਂ ਲੰਘਦੀਆਂ ਨੇ ਗਰਮੀਆਂ ਵੀ ਲੰਘ ਜਾਣਗੀਆਂ? ਸਾਰਾ ਸੀਜ਼ਨ ਹੈ। ਸਟਾਲੇ ਦਾ ਜਿਹੜਾ ਤੂੜੀ ਜਿਹੜੀ ਉਹ ਸਾਰਾ ਸੀਜ਼ਨ ਤੇ ਸਟਾਲਾ ਜਿਹੜਾ ਉਹ ਸਿਆਲ। ਅੱਛਾ ਗਰਮੀ ਖੁਰਾਕ ਬਿਹਤਰ ਹੈ ਜਾਨਵਰਾਂ ਵਾਸਤੇ ਜਿਹੜੀ ਉਹਨਾਂ ਤਗੜੀ ਵੀ ਰੱਖੇ ਤੇ ਦੁੱਧ ਵੀ ਜ਼ਿਆਦਾ ਦੇ? ਸਟਾਲਾ ਜਾਂ ਕਮਾਦ ਬਾਦੀ ਨਹੀਂ ਹੁੰਦਾ? ਕਮਾਦ ਬਾਦੀ ਹੁੰਦਾ ਲੇਕਿਨ ਉਹਦੇ ਨਾਲ ਤਗੜਾ ਡੰਗਰ ਰਹਿੰਦਾ ਤੇ ਦੁੱਧ ਦੇਣਾ ਤੇ ਸਟਾਲਾ ਪਾਓ ਜ਼ਿਆਦਾ। ਹਾਂ ਝੱਗ ਕਿਹੜੀ ਚੀਜ਼ ਨਾਲ ਜ਼ਿਆਦਾ ਆਉਂਦੀ ਹੈ ਦੁੱਧ ਤੇ? ਸਟਾਲੇ ਨਾਲ। ਹਾਂਜੀ। ਤੇ ਸਟਾਲੇ ਨਾਲ ਤੇ ਡੰਗਰ ਜਿਹੜਾ ਪਿਸ਼ਾਬ ਕਰਕੇ ਮਾੜਾ ਨਹੀਂ ਹੋ ਜਾਂਦਾ? ਕਹਿੰਦੇ ਨੇ ਪਿਸ਼ਾਬ ਬੜਾ ਆਉਂਦਾ। ਉਹ ਦੋਵੇਂ ਮਿਕਸ ਕਰਕੇ ਪਾਈ ਹੋਇਆ ਸਾਰਾ ਘਰ ਸੈਫਟ ਰਹਿੰਦਾ ਨਾ ਮੈਂ ਕੰਮ। ਹਾਂ ਬਾਈਬਾਦੀ ਵਾਸਤੇ ਜਿਹੜਾ ਵੇ ਤੁਸੀਂ ਇਹਨਾਂ ਨੂੰ ਕਿਹੜਾ ਮਿਰਚ ਮਸਾਲਾ ਦਿੰਦੇ ਹੋ? ਮਿਰਚਾਂ ਹੈ ਗੰਢੇ ਤੇ ਕੋਈ ਸਬਜ਼ ਮਿਰਚਾਂ ਤੇ ਨਿੰਬੂ ਸ਼ਿੰਬੂ ਪਾ ਕੇ ਤੇ ਜੇ ਦੇਣਾ ਪਏ। ਕਿੰਨੀ ਦੇਰ ਬਾਅਦ? ਮਹੀਨੇ ਬਾਅਦ ਅਸੀਂ ਦਿੰਦੇ। ਮਹੀਨੇ ਬਾਅਦ ਦਿੰਦੇ ਹੋ? ਸਹੀ ਹੈ। ਇੰਨੇ ਜਾਨਵਰਾਂ ਨੂੰ ਕ੍ਰਾਸ ਕਰਾਉਣ ਵਾਸਤੇ ਕਿੰਨੇ ਝੋਟੇ ਰੱਖੇ ਜੇ ਵਿੱਚ? ਝੋਟੇ 2 ਨੇ। ਦੋਵੇਂ ਦਿਹਾੜੇ ਨੇ? ਸਹੀ ਹੈ। ਤੇ ਅੱਛਾ ਮਾਸ਼ਾਅੱਲਾ ਸ਼ੈੱਡ ਤਿਆਰ ਕਰਨ ਤੇ ਕਿੰਨਾ ਖਰਚਾ ਆ ਗਿਆ ਹਜੇ? ਸ਼ੈੱਡ ਤਿਆਰ ਕਰਨ ਤੇ ਆ ਗਿਆ 10 ਲੱਖ ਰੁਪਏ। 10 ਲੱਖ ਰੁਪਏ? ਸਹੀ ਹੈ। ਅਗਰ ਕੋਈ ਬੰਦਾ ਇਹ ਕਾਰੋਬਾਰ ਕਰਾ 10 ਮੱਝਾਂ ਤੋਂ ਉਹਨੂੰ ਤੁਹਾਡਾ ਕੀ ਖਿਆਲ ਹੈ ਰੋਜ਼ਾਨਾ ਦੀਆਂ ਮਹੀਨੇ ਦੀ ਕਿੰਨੀ ਕੁ ਬਚਤ ਆ ਸਕਦੀ ਹੈ 10 ਮੱਝਾਂ ਨੂੰ? ਜੇ ਨਵਾਂ ਕਰੇ ਫਿਰ ਤਾਂ ਵਿੱਚ ਖਰਚਾ ਵੀ ਪੈਣਾ। ਆ ਜਾਂਦਾ ਕੋਈ ਲੱਖ ਰੁਪਇਆ ਮਹੀਨੇ ਦਾ ਸਕੂਨ ਨਾਲ। ਹਾਂਜੀ ਸਹੀ ਹੋ ਗਿਆ। ਅੱਛਾ ਇਸ ਤੋਂ ਇਲਾਵਾ ਜਿਹੜੀ ਗੱਲ ਡੇਅਰੀ ਫਾਰਮਿੰਗ ਦੇ ਬਾਰੇ ਸਾਡੇ ਕੋਲ ਰਹਿ ਗਈ ਹੋਏ ਤਾਂ ਤੁਸੀਂ ਸਦਕਾ ਜਾਰੀਆ ਸਮਝ ਕੇ ਸਾਨੂੰ ਦੱਸੋ ਤਾਂ ਕਿ ਸਾਡੇ ਵੀਵਰ ਤੱਕ ਪਹੁੰਚ ਜਾਵੇ ਤਾਂ ਇਸ ਤੋਂ ਫਾਇਦਾ ਹਾਸਲ ਕਰਕੇ ਆਪਣਾ ਕਾਰੋਬਾਰ ਕਰੇ। ਇਹ ਜੇ ਡੰਗਰ ਅੱਛੇ ਲਵੋ ਇਹਨਾਂ ਨੂੰ ਖੁਰਾਕ ਚੰਗੀ ਪਾਣੀ ਜੇ ਖੁਰਾਕ ਨਹੀਂ ਪੈਂਦੀ ਫਿਰ ਡੰਗਰ ਨਾ ਲਵੋ। ਜ਼ਬਰਦਸਤ। ਹਾਂਜੀ ਖੁਰਾਕ ਤੋਂ ਬਗੈਰ ਡੰਗਰ ਨਹੀਂ ਪਾਈਦੇ। ਹਾਂਜੀ। ਤੇ ਜੇ ਕੋਈ ਦੋਸਤ ਤੁਹਾਡੇ ਨਾਲ ਰਾਬਤਾ ਕਰਨਾ ਚਾਹੇ? ਰਾਬਤਾ ਕਰਨਾ ਚਾਹੀਦਾ 0340 45 83 978। ਡੰਗਰ ਤੁਸੀਂ ਬੰਨ ਕੇ ਰੱਖੇ ਨੇ ਕਿਆਰਨ ਖੁੱਲੇ ਨਹੀਂ ਰੱਖਦੇ? ਖੁੱਲੇ ਰੱਖਦੇ ਆ ਪੱਠੇ ਪਾਗਣ ਲੱਗੇ ਬੰਨੀ ਦਿੰਦੇ ਤਾਂ ਖੁੱਲੀਆਂ ਰਹਿੰਦੀਆਂ ਮੱਝਾਂ। ਬਾਕੀ ਟਾਈਮ ਤੁਸੀਂ ਸ਼ੈੱਡ ਦੇ ਵਿੱਚ ਰਹਿੰਦੇ ਵਾੜੇ ਨਿਸ਼ਾਨੀ ਦਾ ਵੀ ਇੰਤਜ਼ਾਮ ਕੀਤਾ ਤੇ ਇਹਨਾਂ ਨੂੰ ਆਪੇ ਹੀ ਨਵਾ ਦਿਓ ਕੋਈ ਤਲਾਬ ਵੀ ਬਣਾਇਆ? ਤਲਾਬ ਬੰਦ ਕੀਤਾ। ਜ਼ਬਰਦਸਤ ਸਰ ਬਹੁਤ ਸ਼ੁਕਰੀਆ ਕਾਫੀ ਅੱਛੀ